पंजाब के मुख्यमंत्री भगवंत मान ने आज शिक्षा को लेकर बड़ी घोषणा की है। उन्होंने शिक्षा से जुड़े दो बड़े फैसले लिए हैं। उन्होंने बताया कि निजी स्कूलों को तत्काल प्रभाव से आदेश जारी किए जाएंगे कि वो इस सेमेस्टर में प्रवेश के समय एक भी रुपए नहीं जुटा पाएंगे। शुल्क नीति की जानकारी आने वाले दिनों में दी जाएगी। उन्होंने कहा कि फीस नीति शिक्षकों और प्रबंधन के साथ बैठकर तय की जाएगी। इसके साथ ही कोई भी स्कूल किसी खास दुकान से किताबें और ड्रेस खरीदने के लिए नहीं बोलेगा। विद्या मनुख दा तीजा नेत्र है। ये असी बहुत बार लिखा होया पढ़िया है, कंधा ते भी लिखा होया पढ़िया, किताबों ते भी लिखा होया पढ़िया, नारे भी इस तरह के सुने ने। पर जिहड़ी पंजाब दे विच विद्या है, एजुकेशन है, सिख्या है, वो आम लोगों की पहुँच तो दूर हो चुकी है। वो इन्नी महंगी हो गई कि आम लोग जिहड़े ने अपने बच्चों नूं म्यारी सिक्ख्या दिवाउणा चाहुंदे ने पर उन्हां दी जेब इजाजत नहीं दिंदी। मजबूरन उन्हां नूं जां तां बच्चे स्कूलां चों हटाउणे पै रहे ने, काम ते लाउणे पै रहे ने, जां फिर वो एजुकेशन जिहड़ी अगे किते जाके काम नहीं आउंदी वो उन्हां नूं दिवाउणी पै रही है। अज मैं एजुकेशन नाल रिलेटड, सिक्ख्या नाल संबंधित दो वड्डे फैसले जो पंजाब सरकार ने कीते ने उन्हां बारे तुहानूं जाणू कराउणा चाहुंदा। प्राइवेट स्कूल जिहड़े ने पंजाब दे विच उन्हां नूं तुरंत प्रभाव ते अज तों आदेश चले जाणगे कि वह इस समेस्टर दे विच एक भी रुपया फीस नहीं वधाउणगे। फीस की जिहड़ी पॉलिसी है, ਵਧਾਉਣ ਦੀ ਪੋਲਿਸੀ ਹੈ, ਉਹਦੇ ਬਾਰੇ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਾਰੀ ਵਿਸਥਾਰ ਸਹਿਤ ਜਾਣਕਾਰੀ ਦੇਵਾਂਗੇ, ਡਿਟੇਲ ਦੇਵਾਂਗੇ। ਸੋ ਪਹਿਲਾ ਫੈਸਲਾ ਇਹ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਪ੍ਰਾਈਵੇਟ ਸਕੂਲ ਇਸ ਸਮੈਸਟਰ ਦੇ ਵਿੱਚ ਐਡਮਿਸ਼ਨਾਂ ਹੋਣਗੀਆਂ ਜਿਹੜੀਆਂ ਉਹਦੇ ਵਿੱਚ ਇੱਕ ਵੀ ਰੁਪਈਆ ਫੀਸ ਨਹੀਂ ਵਧਾ ਸਕੇਗਾ। ਅਤੇ ਉਹਦੀ ਜਿਹੜੀ ਪੋਲਿਸੀ ਹੈ ਉਹ ਸਾਰੀ ਮਾਪਿਆਂ ਨਾਲ, ਸਕੂਲਾਂ ਦੇ ਪ੍ਰਿੰਸੀਪਲਸ ਨਾਲ ਜਾਂ ਉਹਨਾਂ ਦੇ ਮਾਲਕਾਂ ਨਾਲ ਬੈਠ ਕੇ ਡਿਸਕਸ ਹੋਊਗੀ। ਨੰਬਰ 2 'ਤੇ ਕੋਈ ਵੀ ਸਕੂਲ ਪ੍ਰਾਈਵੇਟ ਜਿਹੜਾ ਉਹ ਕਿਸੇ ਖਾਸ ਦੁਕਾਨ ਦਾ ਐਡਰੈਸ ਨਹੀਂ ਦੇਵੇਗਾ ਕਿ ਐਸੇ ਦੁਕਾਨ ਤੋਂ ਕਿਤਾਬਾਂ ਖਰੀਦਣੀਆਂ ਨੇ ਜਾਂ ਵਰਦੀਆਂ ਖਰੀਦਣੀਆਂ ਨੇ। ਘੱਟੋ ਘੱਟ ਉਸ ਇਲਾਕੇ ਦੀਆਂ ਸਾਰੀਆਂ ਕਿਤਾਬਾਂ ਦੀਆਂ ਦੁਕਾਨਾਂ, ਡਿਪੈਂਡਸ ਕਿ ਉਸ ਪਾਪੂਲੇਸ਼ਨ ਕਿੰਨੀ ਹੈ ਉਸ ਹਲਕੇ ਦੀ, ਉਸ ਇਲਾਕੇ ਦੀ ਆਬਾਦੀ ਕਿੰਨੀ ਹੈ। ਜੇ 5 ਦੁਕਾਨਾਂ ਨੇ ਤਾਂ 5 ਦੇ ਐਡਰੈਸ ਦੇਣੇ ਪੈਣਗੇ, 10 ਨੇ, 20 ਨੇ, 25 ਨੇ, 30 ਨੇ। ਇਹ ਮਾਪਿਆਂ 'ਤੇ ਨਿਰਭਰ ਹੈ ਕਿ ਉਹਨਾਂ ਨੂੰ ਜਿੱਥੋਂ ਵੀ ਸਹੀ ਲੱਗਦਾ ਉੱਥੋਂ ਉਹ ਖਰੀਦ ਲੈਣ ਅਤੇ ਉਸ ਪ੍ਰਾਈਵੇਟ ਸਕੂਲ ਜਿਹੜੇ ਨੇ ਉਹਨਾਂ ਨੂੰ ਆਪਣੀਆਂ ਕਿਤਾਬਾਂ ਸਿਲੇਬਸ ਦੀਆਂ ਅਤੇ ਵਰਦੀਆਂ ਉਹ ਹਰੇਕ ਦੁਕਾਨ ਨੂੰ ਉਪਲਬਧ ਕਰਾਉਣੀਆਂ ਪੈਣਗੀਆਂ। ਇਹਦੇ ਬਾਰੇ ਵੀ ਪੋਲਿਸੀ ਜਿਹੜੀ ਹੈ ਉਹ ਬਾਅਦ 'ਚ ਆਜੂਗੀ, ਪਰ ਆਹ ਜੋ ਦੋ ਆਦੇਸ਼ ਨੇ ਇਹ ਤੁਰੰਤ ਪ੍ਰਭਾਵ 'ਤੇ ਲਾਗੂ ਹੋਣਗੇ। ਮੈਂ ਫਿਰ ਦੱਸ ਦਿੰਦਾ, ਪ੍ਰਾਈਵੇਟ ਸਕੂਲ ਜਿੰਨੇ ਵੀ ਨੇ ਪੰਜਾਬ 'ਚ ਉਹ ਇਸ ਵਾਰ ਇਸ ਸਮੈਸਟਰ ਦੇ ਵਿੱਚ ਇੱਕ ਵੀ ਰੁਪਈਆ ਫੀਸ ਨਹੀਂ ਵਧਾ ਸਕਦੇ ਅਤੇ ਉਹ ਕਿਸੇ ਵੀ ਮਾਪਿਆਂ ਨੂੰ ਇਹ ਮਜਬੂਰ ਨਹੀਂ ਕਰ ਸਕਦੇ ਕਿ ਐਸੇ ਦੁਕਾਨ ਤੋਂ ਵਰਦੀਆਂ ਖਰੀਦੋ ਜਾਂ ਐਸੇ ਦੁਕਾਨ ਤੋਂ ਕਿਤਾਬਾਂ ਮਿਲਣਗੀਆਂ। ਇਹਦੇ ਬਾਰੇ ਡਿਟੇਲਡ ਪੋਲਿਸੀ, ਐਜੂਕੇਸ਼ਨ ਪੋਲਿਸੀ ਬੜੀ ਜਲਦੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਊਗੀ। ਸੋ ਇਸ ਕਰਕੇ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ ਅਤੇ ਤੀਜੇ ਨੇਤਰ ਨੂੰ ਖੋਲ੍ਹਣ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੇ ਨਾਲ ਹੈ, ਤੁਹਾਡੇ ਸਹਿਯੋਗ ਅਤੇ ਤੁਹਾਡੇ ਸਮਰਥਨ ਦੀ ਲੋੜ ਹੈ। ਇਨਕਲਾਬ ਜ਼ਿੰਦਾਬਾਦ। ਸੀਐਮ ਮਾਨ ਨੇ ਕਿਹਾ ਹੈ ਕਿ ਸ਼ਿਕਸ਼ਾ ਮਹਿੰਗੀ ਹੋਣੇ ਕੀ ਵਜ੍ਹਾ ਸੇ ਆਮ ਲੋਗੋ ਕੀ ਪਹੁੰਚ ਸੇ ਦੂਰ ਹੋ ਗਈ ਹੈ। पंजाब में महंगी शिक्षा से परेशान अभिभावकों के लिए सरकार ने ये बड़े फैसले लिए हैं। न्यूज डेस्क, रियल फ्लेवर न्यूज।